हाँ जी सर, सत श्री अकाल जी। सत श्री अकाल जी। कित्थों है सर आप? मैं पिंड भटनूरे तो आया। ठीक है जी, भोगपुर ਦੇ ਲਾਗੇ। ਭੋਗਪੁਰ ਦੇ ਨਾਲ ਜਿਹੜਾ ਭੋਗਪੁਰ ਤੋਂ ਭਲੱਥ ਰੋਡ ਤੇ ਪੈਂਦਾ ਪਹਿਲਾ ਪਿੰਡ ਭਟਨੂਰਾ। ਤਿੰਨ ਠੀਕ ਹੈ। ਭਟਨੂਰੇ ਨੇ ਉੱਥੇ, ਦੋ ਪੈਂਦੇ ਕਪੂਰਥਲੇ ਚ। ਅੱਛਾ ਜੀ। ਤੇ ਜਿਹੜਾ ਸਾਡੇ ਵਾਲਾ ਪਿੰਡ ਹੈ ਇਹ ਜ਼ਿਲ੍ਹਾ ਜਲੰਧਰ ਚ। ਜਲੰਧਰ ਚ। ਠੀਕ ਹੈ ਜੀ। ਏਜ ਕਿੰਨੀ ਤੁਹਾਡੀ ਇਸ ਵੇਲੇ? ਮੇਰੀ ਇਸ ਟਾਈਮ 57 ਈਅਰਸ। 57। ਠੀਕ ਹੈ ਜੀ। ਤੇ ਸਮੱਸਿਆ ਕੀ ਆ ਰਹੀ ਆਪਾਂ ਨੂੰ? ਮੈਨੂੰ ਮੇਰੇ ਇਹ ਗੋਡਾ ਰਾਈਟ ਵਾਲਾ, ਸੱਜੇ ਵਾਲਾ ਗੋਡਾ ਜਿਹੜਾ ਜੀ, ਇਹ ਮੁੜਦਾ ਨਹੀਂ ਹੈ ਪਿੱਛੇ। ਠੀਕ ਹੈ ਜੀ। ਪਹਿਲਾਂ ਮੈਂ ਅੱਜ ਤੋਂ ਕਰੀਬ 8-9-10 ਸਾਲ ਪਹਿਲਾਂ ਮੈਂ ਇਹ ਬਜਰ ਆਸਣ ਦੇ ਵਿੱਚ ਬਹਿ ਜਾਂਦਾ ਸੀ। ਠੀਕ ਹੈ ਜੀ। ਤੇ ਹੁਣ ਮੈਨੂੰ ਇਹਦੀ ਬੜੀ ਪ੍ਰੋਬਲਮ ਆਉਂਦੀ ਹੈ। ਠੀਕ ਹੈ ਜੀ। ਤੇ ਲੱਕ ਦਰਦ ਕਿੰਨਾ ਕੁ ਹੈਗਾ? ਲੱਕ ਦਰਦ ਇਹਦੀ ਫੀਲਿੰਗ ਤੇ ਹੈ, ਜਿੱਦਾਂ ਥੋੜਾ ਜਿਹਾ ਜਿਵੇਂ ਇੱਕ ਪੇਨ ਦਾ ਡਾਊਟ ਜਿਹਾ ਲੱਗਦਾ ਮਹਿਸੂਸ ਹੁੰਦਾ ਹੈ ਭਾਰਾਪਨ। ਹਾਂ ਠੀਕ ਹੈ ਜੀ। ਰਾਈਟ ਸਾਈਡ ਤੇ ਠੀਕ ਹੈ। ਸੇਮ ਗੋਡੇ ਤੇ। ਤੇ ਕਿੰਨੇ ਸਾਲ ਤੋਂ ਹੈ ਸਮੱਸਿਆ? ਇਹ ਕਰੀਬ 9-10 ਸਾਲ ਤੋਂ ਹੈ ਇਹ। 10 ਸਾਲ। ਹਾਂਜੀ। ਠੀਕ ਹੈ ਜੀ। ਬੇਸਿਕਲੀ ਥੋੜੀ ਮਿਸਅਲਾਈਨਮੈਂਟ ਹੋਈ ਹੋਆ, ਜੋੜਿਆਂ ਦੀ ਵੀ ਹੈ ਥੋੜੀ, ਮੇਰੇ ਖਿਆਲ ਨਾਲ ਸਪਾਈਨ ਦੀ ਵੀ ਹੋਏਗੀ। ਹਾਂਜੀ। ਉਹਦੇ ਕਰਕੇ ਫਿਰ ਅੱਗੇ ਉਹਦਾ ਅਸਰ ਆ ਗੋਡੇ ਤੇ ਆ ਰਿਹਾ ਤੁਹਾਡੇ। ਹਾਂਜੀ ਹਾਂਜੀ ਸਰ ਆਪਾਂ ਤੁਹਾਡੀ ਇਹ ਲੈਗ ਲੈਂਥ ਦੇਖੀਏ ਨਾ, ਬੋਡੀ ਬਿਲਕੁਲ ਰਿਲੈਕਸ ਛੱਡ ਦਿਓ, ਢਿੱਲੀ ਛੱਡ ਦਿਓ। ਤੁਹਾਡੀ ਰਾਈਟ ਲੈਗ ਹੈਗੀ ਥੋੜੀ ਸ਼ਾਰਟ ਆ ਜੀ। ਇਹਦਾ ਮਤਲਬ ਇਹ ਹੈਗਾ ਤੁਹਾਡੇ ਜਿਹੜੇ ਕੰਪਰੈਸ਼ਨ ਆਇਆ ਹੋਇਆ ਉਹ ਇਸੇ ਸਾਈਡ ਆ, ਤੇ ਇਸੇ ਸਾਈਡ ਹੀ ਤੁਹਾਡੀ ਜ਼ਿਆਦਾਤਰ ਪ੍ਰੋਬਲਮ ਹੋਣੀ ਹੈ। ਠੀਕ ਹੈ ਜੀ। ਤੇ ਨੀ ਵੀ ਇਹੀ ਹੈ ਨਾ ਤੁਹਾਡਾ? ਰਾਈਟ। ਠੀਕ ਹੈ ਜੀ। ਓਕੇ ਸਰ, ਪਹਿਲਾਂ ਤੁਹਾਡੀ ਸਪਾਈਨ ਦੀ ਐਡਜਸਟਮੈਂਟ ਕਰਾਂਗੇ ਆਪਾਂ, ਠੀਕ ਹੈ ਜੀ, ਫਿਰ ਦੇਖਦੇ ਹਾਂ ਆਪਾਂ। ਸਰ ਸਾਈਡ ਲਓ, ਇੱਕ ਵਾਰ ਥੋੜਾ ਜਿਹਾ ਲੰਬਾ ਸਾ ਲਓ, ਮਾੜਾ ਜਿਹਾ ਛੱਡ ਦਿਓ, ਬਸ ਬੋਡੀ ਰਿਲੈਕਸ। ਇੱਕ ਵਾਰੀ ਹੋਰ ਸਰ, ਲੰਬਾ ਸਾ ਲਓ, ਛੱਡੋ। ਓਕੇ ਠੀਕ ਹੈ ਜੀ। ਦੂਜੀ ਸਾਈਡ ਘੁੰਮ ਜਾਓ, ਪਿੱਛੇ ਦੇਖਣਾ ਸਰ, ਇੱਧਰ ਘੁੰਮ ਕੇ। ਯੈਸ, ਇਸ ਤਰੀਕੇ ਨਾਲ। ਹਾਂਜੀ, ਲਓ ਲੰਬਾ ਸਾ ਸਰ, ਛੱਡੋ। ਯੈਸ, ਬੋਡੀ ਰਿਲੈਕਸ। ਠੀਕ ਹੈ ਜੀ। ਫਲੈਕਸੀबिलिटी काफ़ी अच्छी है थोड़ी। उल्टे हो जाओ सर, एक और लंबा सा लेग छड़ दो दोनों। यस, छड़ दो, बस रिलैक्स। यस, यस। ठीक है जी। ਇਹ ਵੀ ਸੀ ਥੋੜਾ ਡਿਸਲੋਕੇਟ ਹੋਇਆ ਸੀ ਤੁਹਾਡਾ ਨੀ ਜੁਆਇੰਟ, ਹਿਪ ਜੁਆਇੰਟ, ਸੌਰੀ। ठीक है सर, सीधे हो सर, घूम जाओ। बॉडी बिल्कुल रिलैक्स। यस, बिल्कुल रिलैक्स रखे बोलना। ਇਹ 'ਚ ਨਹੀਂ ਸਮੱਸਿਆ ਕੋਈ? ਨਹੀਂ, ਇਹਦੇ ਚ ਕੋਈ ਸਮੱਸਿਆ ਨਹੀਂ। ਆ ਦੇਖੋ ਖੜਕਦਾ, ਹੁਣ ਸੈੱਟ ਇਹ ਬੈਠਾ, ਤਾਂ ਖੜਕਦੇ ਲੱਗਦਾ ਦੁਰੂਪੀ ਹੈ। ਬਹਿ ਗਿਆ ਸੈੱਟ। ਬਾਕੀ ਇਹ
ਮਤਲਬ ਵਜਰ ਆਸਨ ਕਰਨ ਦੇ ਵਿੱਚ ਇਹ ਕੋਈ ਪ੍ਰੋਬਲਮ ਨਹੀਂ ਕਰਦਾ। ਮੋੜੋ ਸਰ ਯਾਰ ਇਹਨੂੰ, ਇਹ ਮੋੜੋ, ਦੂਜਾ ਮੋੜੋ। ਠੀਕ ਹੈ ਜੀ। ਇਹ ਇੱਥੇ ਬਹੁਤ ਦਿੱਕਤ ਨਹੀਂ ਕਰਦਾ। ਹਾਂਜੀ ਹੈ ਜਗ੍ਹਾ ਇੱਥੇ ਬਹੁਤ ਜੀ ਜੀ। ਹੁਣ ਇੱਕ ਵਾਰੀ ਨਾ ਸਾਈਡ ਲੈ ਕੇ, ਅੰਦਰਲੇ ਪਾਸੇ ਓਕੇ ਸਾਈਡ ਲੈ ਕੇ ਉੱਠੋ, ਉੱਠ ਜਾਓ, ਉੱਠੋ ਜਰਾ। ਹਾਂਜੀ ਤੁਰ ਕੇ ਦੇਖੋ ਜਰਾ, ਵਾਕ ਕਰੋ ਤੁਸੀਂ। ਪਹਿਲੇ ਨਾਲੋਂ ਗੋਡਾ ਹਲਕਾ ਲੱਗ ਰਿਹਾ ਤੁਹਾਨੂੰ? ਹਾਂਜੀ ਹਾਂਜੀ, ਇਦਾਂ ਦਾ ਰਿਲੈਕਸ ਮਹਿਸੂਸ ਹੋ ਰਿਹਾ। ਠੀਕ ਹੈ ਜੀ। ਕਮਰ ਠੀਕ ਲੱਗ ਰਹੀ ਹੈ? ਹਾਂਜੀ ਠੀਕ ਹੈ ਜੀ। ਥੋੜਾ ਵਜਰ ਆਸਨ 'ਚ ਬੈਠ ਕੇ ਦੇਖੋ ਤੇ ਬੈਠਣ ਦਾ। ਇਹਦੇ ਚ ਪ੍ਰੋਬਲਮ ਆਉਂਦੀ ਹੈ, ਇੱਥੇ ਖਿੱਚਦਾ ਉਨੀ ਪ੍ਰੋਬਲਮ ਆਈ ਹੈ ਜੋ ਤੋਂ ਘਟੀ ਹੈ? ਕੁਛ ਘਟੀ ਹੈ। ਘਟੀ ਹੈ? ਹਾਂ ਕਿੰਨੀ ਕੁ ਘਟੀ ਹੈ? ਤਕਰੀਬਨ 25% 25% ਘਟੀ ਹੈਗੀ ਹੈ। ਹਾਂ ਇੰਨਾ ਚਿਰ ਮੈਂ ਬਹਿ ਨਹੀਂ ਸੀ ਸਕਦਾ, ਹੋ ਹੀ ਨਹੀਂ ਸੀ ਸਕਦਾ ਇਸ ਆਸਨ ਦੇ ਵਿੱਚ। ਹੁਣ ਠੀਕ ਹੈ? ਹਾਂ ਇੱਕ ਸਾਈਡ ਨੂੰ ਮੈਂ ਕਰਦਾ ਜ਼ਰੂਰ ਹੈ ਰੋਟੀ ਖਾਣ ਤੋਂ ਬਾਅਦ, ਤੇ ਹਾਂਜੀ। ਉਹ ਇੱਕ ਪਾਸੇ ਨੂੰ ਇੱਕ ਜ਼ਿਆਦਾ ਇਸ ਗੋਡੇ ਤੇ ਭਾਰ ਦਿੰਦਾ, ਇਹਦੇ ਤੇ ਨਹੀਂ। ਠੀਕ ਹੈ ਜੀ। ਹੁਣ ਬਰਾਬਰ ਪਾਇਆ ਭਾਰ? ਹੁਣ ਬਰਾਬਰ ਭਾਰ ਪਾਇਆ, ਠੀਕ ਲੱਗ pain ਰਿਹਾ। ਕਰਦਾ, ਦੁਖਦਾ। ਦੁਖਦਾ ਹੈਗਾ? ਹਾਂ। ਪਰ ਪਹਿਲਾਂ ਤਾਂ ਫੋਲਡ ਨਹੀਂ ਸੀ ਹੁੰਦਾ? ਹਾਂ ਪਹਿਲਾਂ ਫੋਲਡ ਨਹੀਂ ਸੀ। ਹੋ ਗਿਆ ਹੁਣ? ਹਾਂ ਫੋਲਡ ਹੋ ਗਿਆ। ਦਰਦ 'ਚ ਵੀ 25% ਘਟ ਹੋਈ ਹੈ। ਠੀਕ ਹੈ ਜੀ, ਉੱਠ ਜਾਓ।